शादी भी ऐसे वजह तो नहीं हुई, नशे की वजह तो ना करवाई है। दिलचस्पी नहीं आ, सिर्फ आ जाके तो अंदर से आके नशे की तलब होंगी है। वालद फोत होए ने, गलत महफल सी मेरी, गलत यार दोस्त सन, रिक्शा ड्राइवर सा, मैं रिक्शा चलांदा सी। हुण आके सास होण लग पिया उहनू, क्योंकि हुण मेरे कोलों मेरा नशा भी नहीं पूरा हो रहा, मैं भीख मंगना वा। चरस पींदा सी, किसी नूं नहीं सी पता, अच्छी फैमिली नाल मैं तालक रखना, कपड़े नहीं मेरियां भरजाइयां मेरियां भैणां धोंदियां, मेरी माँ वालदा है ने, वालदा हाले सीने नाल लांदे ने। जो वालदा फोत हो गए फिर तो किसी भी नहीं सामना। शादी करनी नहीं, जहर जड़ी लियानी है, बच्चे ने अखराजात उन्होंने किन्ने पूरे करने ने, मैं ही करने ने, मैं अपने नहीं कर सकता, मैं अगले दे कितों करने भाई। आज दी वीडियो दोबारा मैं पंजाबी जबान च करांगा, क्योंकि मेरे नाल जो गैसट ने वो पंजाबी अच्छे तरीके समझ सकते हैं। अस्सलाम वालेकुम। वालेकुम सलाम। ज़िशान बहुत शुक्रिया तुहाडे टाइम दा। किन्नी उम्र है तुहाडी? उम्र भाई 34 साल है, 34-35 साल। कितनी देर हो गई नशा कर दिया? तकरीबन 10-12 साल हो चले ने। वैसे तो नशा तो बहुत देर, अद्धी उम्र ही गुजर चली है, रेगुलर नशा जरा 10-12 साल हो गए। रेगुलर नशा कर दें 10-12 साल हो गए तुम? हम तुम मेरे को आए हो, ठीक है, तुम आन के मैंने कहा है कि मेरी हेल्प करो, मेरी दिहाड़ी नहीं लगी अच्छ जी, सारा कुछ ईमानदारी दसना है कि तुम दिहाड़ी लाण जाते हो या दिहाड़ी लाण के काबल है हो, या सिर्फ थोड़ा यही पेशा है कि बस यार काम ही नहीं होंगे, कमजोरी इन्नी होगी बस भीख मंगनी है। कमजोरी भाई है ये, क्या जड़ी हीरवन है ना, आज साढ़े खून के साड़िया हड्डियों के रच गई है, कोशिश की छड़न की एक दो दफा, लेकिन यदि तलब जी बहुत बुरी है। काफ़ी लोग मैं देखे ने जड़े दारिया जाते ने छड़ते ने उत्थे जाके नशा, मेडिसन के जरिए छड़ते ने, लेकिन वो जो दारे चो बाहर आते हैं फिर आके नशे ही करते हैं। परमानेंट नहीं छुट्टा? परमानेंट नहीं है छुट्टा। किवें छुट सकता परमानेंट? परमानेंट यही है कि इंसान का खून जड़ा ना एक दफा सारा चेंज हो वे। आज जरासीम सारे जड़े नशे देने ना खत्म हो जी समझो। किन्ने भैन भाई हो तुसी? असी 6 भैन भाई। 6 भैन भाई? 6 भैन। तुहाडा की नंबर है? नंबर मेरा मसलन केड़े नंबर ते तुसी वड्डे हो सारे नालों छोटे हो? मैं भाई सिस्टरां वड्डियां ने, भाइयां च मैं वड्डा हूं। कोशिश भी करनी है, क्योंकि मैं अपनी जिंदगी दे विच नशे दे विच आ जा के तुहानूं दस्सिया कि अच्छी फैमिली नाल मैं तालक रखना वा, अच्छी फैमिली भैन भाई मेरे अच्छे ने, साथ खुद मैनू हर चीज़ का इलम होने के बावजूद मैं नशे दे विच लक खुब गया वा, कि मेरे कोल हुण अल्फाज नहीं है बयान करन वास्ते, लेकिन फिर भी यार नशा इन्नी कोई बुरी चीज़ है इंसान वास्ते। वालदैन है जी? वालदैन, वालद नहीं है। नशा बहुत बुरी चीज है। तुहाडा नशे ते जिहड़ा लगना उहदी की वजह सी, किवें लगे हो तुसी नशे ते? वजह भाई सब तो वड्डी वजह है कि मेरे सिर ते सरबराह कोई नहीं सी, वालद फोत होए ने, गलत महफल सी मेरी, गलत यार दोस्त सन, रिक्शा ड्राइवर सा, मैं रिक्शा चलांदा सा, ओदी वजह तो गलत यार दोस्त मिले ने, उन्हां दे विच बैठा वा, वो खांदे पींदे सी, उन्हां नाल वेख के मैं भी शुरुआत कीती, शुरुआत शौक नाल कीती सी, लेकिन हुण मजबूरी बन गई। रक्षा कित्थे गया तुहाडा? किसे दा सी, अपना नहीं आया। किराए ते चलांदे? हाँ जी। ते हुण सज्जन बेली साजे जिहड़े तुहाडे नाल सन, उदों संगी साथी सारा बह के जिन्हां दी वजह ते तुसीं वेख के लगे हो, ਉਹਨਾਂ ਕਦੀ ਤਾਂ ਸਾਥ ਨਹੀਂ ਦਿੱਤਾ ਕਿ ਯਾਰ ਅਸੀਂ ਤਾਂ ਵਸਾਇਲ ਨੇ ਸਾਡੇ, ਤੂੰ ਸਾਡੇ ਤੋਂ ਲੈ ਲੈ ਵੀਕ ਨਾ ਮੰਗ? ਸਾਥ ਭਾਈ ਨਹੀਂ, ਹੁਣ ਨਸ਼ੇ 'ਤੇ ਜਦੋਂ ਰੱਚ ਗਏ ਹੋਣ ਨਹੀਂ ਕੋਈ ਵੀ, ਹੁਣ ਸਿਰਫ ਵਾਹ ਜਿੰਦਾ ਆਪਣੀ ਹੈ ਕਿ ਆਪ ਹੀ ਇਹਨੂੰ ਪੂਰਾ ਕਰਨਾ ਵੇ। ਜਿਸ ਤਰ੍ਹਾਂ ਵੀ ਹੁਣ ਮੈਂ ਤੁਹਾਡੇ ਕੋਲ ਆਇਆ ਸੀ,
आ के तुहाडे कोल रिक्वेस्ट कीती कि भाई तुसी कोई मैनू कुछ ना कुछ देंदे या ना देंदे वो एक लहदा बात सी, लेकिन मैं अपने नशे वास्ते इकट्ठे कर रहा सी। ਤੁਹਾਨੂੰ ਅਹਿਸਾਸ ਹੁੰਦਾ ਇਸ ਚੀਜ਼ ਦਾ, ਤੁਹਾਨੂੰ ਅਹਿਸਾਸ ਵੀ ਹੈ ਕਿ ਮੈਂ ਇਹਨੂੰ ਛੱਡਣਾ ਹੈ ਜੀ, ਇਹ ਕਿਵੇਂ ਛੁੱਟੇਗਾ? ਜੇ ਤੁਸੀਂ ਰੋਜ਼ ਇਹ ਆਦਤ ਨੂੰ ਪੂਰੀ ਹੀ ਕਰਦੇ ਰਹੋਗੇ ਤਾਂ ਫਿਰ ਤਾਂ ਇੰਝ ਨਹੀਂ ਛੁੱਟਣਾ। ਇਹਦੇ ਵਾਸਤੇ ਤਾਂ ਬਕਾਇਦਾ ਤੁਹਾਨੂੰ ਆਪਣੇ ਅੰਦਰੋਂ ਜਿਹੜਾ ਲੜਨਾ ਪਵੇਗਾ ਜਾਂ ਕਿਸੇ ਅਦਾਰੇ ਨਾਲ ਰਜੂ ਕਰਨਾ ਪਵੇਗਾ, ਇੰਝ ਤਾਂ ਨਹੀਂ ਛੁੱਟਣਾ। ਕੀ ਤੁਸੀਂ ਆਪਣੇ ਜ਼ਿਹਨ ਦੇ ਹਿਸਾਬ ਨਾਲ ਸੋਚਦੇ ਹੋ ਕਿ ਮੈਂ ਪਲਾਨ ਕੀਤਾ ਕਿ ਮੈਂ ਇਹਨੂੰ ਛੱਡਣਾ? ਫਿਲਹਾਲ ਜੋ ਸੂਰਤ ਹਾਲ ਤੁਸੀਂ ਦੱਸਣ ਡਾਏ ਹੋ ਨਾ, ਤੁਸੀਂ ਨਸ਼ੇ ਦੇ ਹੁਣ ਆਪ ਮਜਬੂਰ ਹੋ। ਮਜਬੂਰ, ਠੀਕ ਹੈ ਨਾ, ਯਾਨੀ ਕਿ ਹੁਣ ਤੁਹਾਨੂੰ ਨਸ਼ਾ ਧੱਕੇ ਨਾਲ ਲੈ ਜਾਂਦਾ ਕਿਸੇ ਅੱਗੇ ਸਵਾਲ ਪਾਉਣ ਵਾਸਤੇ ਜੀ, ਇਹਨੂੰ ਕਿਵੇਂ ਛੱਡੋਗੇ? ਅਤੇ ਇਹਦੀ ਛੱਡਣ ਦੀ ਵਜੂਹਾਤ ਹੈ ਜੀ, ਗਰਮੀਆਂ ਦੇ ਵਿੱਚ ਬੰਦਾ ਜਿੰਨਾ ਨਹਾ ਸਕਦਾ ਨਹਾਵੇ, ਮੈਡੀਸਨ ਖਾਵੇ ਨਾਲ ਦਰਦਾਂ ਦੀ, ਫੇਰੇ ਛੁੱਟ ਸਕਦੀ। ਹੁਣ ਜੇ ਸਰਦੀ ਵਿੱਚ ਬੰਦਾ ਛੱਡੇ ਤਾਂ ਮੌਤ ਹੈ। ਸਰਦੀ 'ਚ ਨਹੀਂ ਛੱਡ ਸਕਦੇ? ਨਹੀਂ ਛੱਡ ਸਕਦੇ ਜੀ। ਵਜ੍ਹਾ ਸਿਰਫ ਇਹ ਤੁਹਾਨੂੰ ਦੱਸ ਰਿਹਾ ਕਿ ਮੈਡੀਸਨ ਨਾਲ ਆਸਤਾ ਆਸਤਾ ਬੰਦਾ ਖਾਵੇ ਅਤੇ ਆ ਜਿਹੜੀ ਸਰਦੀ 'ਚ ਤਕਲੀਫ ਨਹੀਂ ਬਰਦਾਸ਼ਤ ਹੁੰਦੀ, ਨਹੀਂ ਬਰਦਾਸ਼ਤ ਹੁੰਦੀ। ਠੀਕ, ਇਹਦਾ ਅਸਰ ਕਿੰਨਾ ਹੁੰਦਾ ਹੈ? ਜਿਹੜਾ ਤੁਸੀਂ ਅੱਧਾ ਗ੍ਰਾਮ ਹੀਰੋਇਨ ਇਸਤੇਮਾਲ ਕਰਦੇ ਹੋ, ਉਹਦਾ ਅਸਰ ਕਿੰਨਾ ਚਿਰ ਰਹਿੰਦਾ? ਅਸਰ ਤਾਂ ਬਾਈ ਇਹਦੀ ਅਸਲ 'ਚ ਐਵਰੇਜ ਇਹਦੀ 24 ਘੰਟੇ। ਵੈਸੇ ਜਿਹੜਾ ਨਾ ਸੌ ਕੇ ਉੱਠਣ ਤੋਂ ਬਾਅਦ ਇਹ ਇਨਸਾਨ ਨੂੰ ਲਾਜ਼ਮੀ ਪੀਣਾ ਚਾਹੀਦਾ, ਪੀਂਦੇ ਨੇ ਕਿਉਂਕਿ ਮੈਂ ਆਪ ਪੀਂਦਾ ਵਾਂ। ਸੌ ਕੇ ਉੱਠਣਾ ਜਦੋਂ ਉਸ ਟਾਈਮ ਸਾਨੂੰ ਖਾਣੇ ਦੀ ਨਹੀਂ ਹੁੰਦੀ, ਇਹ ਚੀਜ਼ ਦੀ ਤਲਬ ਹੁੰਦੀ, ਇਹ ਅਸੀਂ ਪੀਂਦੇ ਹਾਂ, ਫਿਰ ਸਾਡੇ ਕੋਈ ਜਿਸਮ 'ਚ ਜਾਨ ਆਉਂਦੀ ਹੈ, ਫਿਰ ਅਸੀਂ ਕੋਈ ਕੰਮ ਕਰਨੇ। ਯਾਨੀ ਸੁਬਹਾ ਉੱਠ ਕੇ ਡੇਲੀ ਤੁਹਾਡਾ ਇਹ ਮਾਮੂਲ ਹੈ ਕਿ ਤੁਸੀਂ ਹੀਰੋਇਨ ਜਿਹੜੀ ਹੈ ਉਹ ਖਾਣੀ ਹੈ, ਅਦਰਵਾਈਜ਼ ਤੁਸੀਂ ਬੇਕਾਰ ਹੋ, ਕੰਮ ਨਹੀਂ ਕਰ ਸਕਦੇ? ਹਾਂ, ਉਸ ਤੋਂ ਬਗੈਰ ਬੇਕਾਰ। ਜੇ ਇਸ ਸਤਾ ਤੀਕਰ ਤੁਹਾਡਾ ਜਿਸਮ ਚਲਾ ਗਿਆ ਹੈ ਤਾਂ ਬੜਾ ਮੁਸ਼ਕਲ ਹੋਵੇਗਾ ਯਾਰ ਇਹਨੂੰ ਚੀਜ਼ ਨੂੰ ਛੱਡਣਾ, ਬਹੁਤ ਮੁਸ਼ਕਲ ਹੋਵੇਗਾ। ਨਹੀਂ, ਮੁਸ਼ਕਲ ਤਾਂ ਨਹੀਂ ਭਾਈ, ਇਨਸਾਨ ਚਾਹੇ ਤਾਂ ਕੁਛ ਵੀ ਕਰ ਸਕਦਾ, ਲੇਕਿਨ ਮੈਂ ਆਪਣੇ ਦਿਲ ਤੋਂ ਕਹਿ ਰਿਹਾ ਵਾਂ ਕਿ ਮੈਂ ਤੋਂ ਅੱਗੇ ਤੁਸੀਂ ਕਦੀ ਕੋਸ਼ਿਸ਼ ਨਹੀਂ ਕੀਤੀ? ਨਹੀਂ, ਉਸ ਤੋਂ ਪਹਿਲੇ ਕਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਹੁਣ ਆ ਕੇ ਸਾਹਸ ਹੋਣ ਲੱਗ ਪਿਆ ਉਹਨੂੰ, ਕਿਉਂਕਿ ਹੁਣ ਮੇਰੇ ਕੋਲੋਂ ਮੇਰਾ ਨਸ਼ਾ ਵੀ ਨਹੀਂ ਪੂਰਾ ਹੋ ਰਿਹਾ, ਮੈਂ ਭੀਖ ਮੰਗਣਾ ਵਾਂ, ਕਿਸੇ ਕੋਲ ਕਿਸੇ ਵਜ੍ਹਾ ਤੋਂ ਮੰਗ ਲੈਣ, ਕਿਸੇ ਨੂੰ ਕੋਈ ਬਹਾਨਾ ਲਗਾ ਕੇ ਲੈ ਲੈਣੇ ਪੈਸੇ, ਯਾਰਾਂ ਦੋਸਤਾਂ ਨੂੰ ਫਰਾਡਬਾਜ਼ੀਆਂ ਜੋ ਵੀ ਜਿਸ ਤਰ੍ਹਾਂ ਵੀ ਇਹ ਰਵੰਦ ਅਸੀਂ ਪੂਰੀ ਕਰਨੀ ਆ ਆਪਣੀ। ਲੇਕਿਨ ਮੈਂ ਇਹ ਕਹਿਣਾ ਚਾਹਾਂਗਾ ਕਿ ਹੋਰ ਵੀ ਜਿਹੜੇ ਭਾਈ ਦੇਖਣੀਆਂ ਦੇਖਦੇ ਪਏ ਨੇ ਜਾਂ ਸੁਣਦੇ ਪਏ ਨੇ, ਨਸ਼ਾ ਇਨਸਾਨ ਵਾਸਤੇ ਇੱਕ ਲਾਨਤ ਹੈ, ਲਾਣਾ ਤੇ ਇਸ ਤੋਂ ਅੱਗੇ ਕੋਈ ਚੀਜ਼ ਨਹੀਂ। ਇਹ ਅਹਿਸਾਸ ਕਿਉਂ ਤੁਹਾਨੂੰ ਪੈਦਾ ਹੋਇਆ ਹੁਣ ਆਣ ਕੇ? ਕੀ ਤੁਹਾਡੇ ਦਿਲ 'ਚ ਕੀ ਚੀਜ਼ ਵੇਖਦੇ ਹੋ ਅਤੇ ਹੁਣ ਤੁਹਾਨੂੰ ਅਹਿਸਾਸ ਹੁੰਦਾ ਪਿਆ ਕਿ? ਅਹਿਸਾਸ ਭਾਈ ਜਿਹੜੇ ਨਾਲ ਮੇਰੇ ਭੈਣ ਭਾਈ ਨੇ ਉਹ ਨਹੀਂ ਮੇਰੇ ਨਾਲ ਖੜ੍ਹੇ ਹੁੰਦੇ ਅਤੇ ਮੈਨੂੰ ਇਸ ਤੋਂ ਵੱਧ ਕੀ ਹੋਣਾ ਚਾਹੀਦਾ? ਘਰੋਂ ਖਾਣਾ ਤੱਕ ਨਹੀਂ ਮਿਲਦਾ, ਕੱਪੜੇ ਨਹੀਂ, ਮੇਰੀਆਂ ਭਰਜਾਈਆਂ ਮੇਰੀਆਂ ਭੈਣਾਂ ਧੋਂਦੀਆਂ, ਮੇਰੀ ਮਾਂ ਵਾਲਦਾ ਹੈ ਨੇ ਵਾਲਦਾ ਹਾਲੇ ਸੀਨੇ ਨਾਲ ਲਾਉਂਦੇ ਨੇ, ਜਦੋਂ ਵਾਲਦਾ ਫੋਤ ਹੋ ਗਏ ਫਿਰ ਤਾਂ ਕਿਸੇ ਵੀ ਨਹੀਂ ਸਾਹਮਣਾ। ਮਾੜੇ ਘਰ ਦਾ ਵਾਂ, ਮਾੜਾ ਬਹੁਤ ਮਾੜਾ ਵਾਂ, ਗਰੀਬ ਹਾਂ, ਕਿਰਾਏ 'ਤੇ ਰਹਿੰਦੇ ਅਸੀਂ, ਤਾਂ ਕਿ ਜੇ ਮੈਂ ਘਰ ਦਿਆਂ ਸਕੂਨ ਨਹੀਂ ਨਾ ਦੇ ਸਕਦਾ ਅਤੇ ਮੈਂ ਉਹਨਾਂ ਦੀ ਜ਼ਿੰਦਗੀ ਨੂੰ ਕੋਈ ਦੁੱਖ ਵੀ ਨਾ ਦਿਆਂ, ਆਪਣੇ ਜਿਸਮ ਨੂੰ ਆਪਣੀ ਜਾਨ ਨੂੰ ਮੈਂ ਦੁੱਖ ਦੇ ਰਿਹਾ, ਲੇਕਿਨ ਉਹ ਵੀ ਮਜਬੂਰੀ ਹੈ ਮੇਰੀ। ਅਤੇ ਅੱਲਾਹ ਪਾਕ ਹਰ ਬੰਦੇ ਨੂੰ ਬਚਾਏ ਇਸ ਲਾਨਤ ਤੋਂ। ਆਮੀਨ ਆਮੀਨ। ਓਵਰਆਲ ਜੀ ਇਹ ਸਾਡੀ ਅੱਜ ਦੀ ਵੀਡੀਓ ਸੀ, ਇਹਨੂੰ ਬਣਾਉਣ ਦਾ ਮਕਸਦ ਸਿਰਫ ਇਹ ਕਿ ਜਿਹੜੇ ਯੰਗ ਜਨਰੇਸ਼ਨ ਹੈ ਨਾ ਸਕੂਲ ਕਾਲਜਾਂ 'ਚ ਚੀਜ਼ ਆਮ ਨਹੀਂ ਸਕਦਾ, ਸਾਨੂੰ ਇੱਕ ਕਹਿਣਾ ਯਾਰ ਨਸ਼ਈਏ ਪਰਾਂ ਛੱਡੋ, ਨਜ਼ਰਅੰਦਾਜ਼ ਕਰ ਦੇਣਾ, ਲੇਕਿਨ ਜਿਸ ਜਿਹੜਾ ਬੰਦਾ ਹੱਥ ਫੈਲਾਉਣ ਡਿਆ ਨਾ, ਪਤਾ ਨਹੀਂ ਉਹ ਅੰਦਰੋਂ ਆਪਣੇ ਕਿੰਨਾ ਕੁ ਮਜਬੂਰ ਹੈ। ਜਿਵੇਂ ਉਹਨਾਂ ਕਿਹਾ ਵੀ ਸਾਡੇ ਤੋਂ ਤੁਸੀਂ ਕੋਈ ਕੰਮ ਕਰਵਾ ਲਵੋ, ਅਸੀਂ ਨਸ਼ੇ ਦੀ ਖਾਤਰ ਹਰ ਬੁਰਾਈ ਕਰਨ ਨੂੰ ਵੀ ਤਿਆਰ ਹਾਂ, ਕਿਉਂਕਿ ਸਾਨੂੰ ਇਹ ਹਰ ਸੂਰਤ 'ਤੇ ਚਾਹੀਦਾ, ਅਸੀਂ ਇੰਨਾ ਕੁ ਸਾਡੇ ਜਿਸਮ 'ਚ ਰਚ ਬੱਸ ਗਿਆ ਹੁੰਦਾ। ਸੋ ਜੀ ਕੋਸ਼ਿਸ਼ ਕਰੋ, ਆਪਣੇ ਬੱਚਿਆਂ 'ਤੇ ਨਜ਼ਰ ਰੱਖੋ, ਔਰ ਜਿਹੜੇ ਬੱਚੇ ਵੇਖਣ ਡਏ ਨੇ ਜਾਂ ਜਿਹੜੇ ਸਟੂਡੈਂਟ ਨੇ ਭੈੜੀ ਸੋਬਤ ਤੋਂ ਬਚੋ ਜੀ, ਔਰ ਜਿਹੜੇ ਸੱਜਣ ਬੇਲੀਏ ਕਰਦੇ ਨੇ ਉਹਨਾਂ ਤੋਂ ਦੂਰ ਰਹੋ, ਔਰ ਉਹਨਾਂ ਨੂੰ ਸਮਝਾਓ ਬਾਅਦ 'ਚੋਂ ਛੱਡਣਾ ਜਿਹੜਾ ਨਾ ਉਹ ਤਕਰੀਬਨ ਨਾਮੁਮਕਿਨ ਹੈ। ਸਾਡੀ ਅੱਜ ਦੀ ਇਹ ਵੀਡੀਓ ਸੀ,
अल्लाह ताला सब नू अपनी हिफाज़त च रखे। सानू नैक्सट वीडियो तक इजाजत दियो। अल्लाह हाफिज़।